लिखे नहीं हूं कद दे योदे फांसी चढ़ जांदे उजर दे नहीं गलामी ओ पर्वत बन के अड़ जांदे सोन सिंह पकने दी कौम दे वार सहा ओ ताइयों अड़ के खड़ गए हौसले थमे ओ कटांगे ता चित दा झंडा कटांगे हारन वाले दिन ता सूर में मरन तो बाद समाता बना के पूछते ने कहता पहला सार नहीं लेंगे मापिया की फिर मरद देखेखण करते पहला मां प्यो की कोई कदर नहीं जो मर जाते हैं फिर भी धी दूरों रूड़िया तो डिगदी ढेगी रोंदी आ के बापू क्यों तुर गया इन्हें कदी ओरी वाद नहीं खुशी तो सब तो वह पता कौन रोंदा है जिन्हें सब तो वाया हो सब तो वह खेखण करता कि ना खड़े हो इनू इनू अग ना लायो कि चंगे चार पंज ला के खलोते ने चुक इन्हू सुटना चाहना ना अभी जी नहीं लगता वेखते ही हो पिंड कड़िया मरगा नहीं होंगे कि पखाने चलते हैं सारे पता होंगे है कि कि बीत रहा है घर बस दुनिया याद नहीं करता इस करके जो असं इंसान है तो अपने बजुर्गों की थोड़ी बहुत सेवा कर ली है चाहे चंगे ने चाहे माड़े ने है तो साढ़े सानू उन्होंने धरती विखाई है की कहता है फिर भी नहीं पूरी फर्दी ओ बेल डंगरां दे विचों नहीं
दुध डेरी पाके करदा ओ फिर भी नहीं पूरी फरदी ओए पक्की फसल ते गड़े मारी हो जाई ओए पक्की फसल ते गड़े मारी हो जाई ओ फिर अग फहा लैंदा ए ओ सानू दसे ओ जरा की गो चर्चे यारा दे
ਭੌਂਕਾ ਦੇ ਨੇ ਕਰਦੇ ਗੱਭਰੂ ਪੁੱਤ ਸਰਦਾਰਾਂ ਦੇ ਓ ਪੱਪੜ ਸ਼ੇਰ ਨੂੰ ਵੇਖ ਕੇ ਕਿੱਥੜੇ ਡਰ ਕੇ ਬਹਿ ਜਾਂਦੇ ਤੇ ਬਾਂਦੇ ਨਾਲ ਲੱਗੇ ਬੱਲਿਆ ਲੱਗੇ ਹੀ ਰਹਿ ਜਾਂਦੇ ਪੁੱਤ ਬਖਾਨੀ ਛੱਡਦੇ ਨਹੀਂ ਤੂੰ ਕੇ ਲੱਗ ਛੱਲਾ ਮੈਂਡਾ ਜੀਵੇ ਠੋਦਾ ਓ ਛੱਲਾ ਮੈਂਡਾ ਜੀਵੇ ਠੋਦਾ ਦੋ ਕਲਾਰਾਂ ਬਜਾਰਾਂ ਆਇਆ ਕੀ ਬਾਤ ਹੈ Thank you.
करना चाहिए था, क्योंकि वाहेगुरु अकाल पुरख जे देना जानता है तो लेना भी जानता है। तो सुनियो गल नूं गौर करियो की कहिंदा है। आओ ओ चमचा बेबुड़ी मोटी हवा नहीं करी थी विच हंकारिया के गल नहीं करी थी ओदियां रंगां दा कोई पता लगे ना ओदियां रंगां दा कोई पता लगे ना कदे कदे डाढे दुख पैंदे चरने करदा मन दस केड़ी गल दा इत्थे जज्जां नूं वी पैंदे वकील करने We'll be right back.
ਜਗਤੇ ਨੂੰ ਛੱਡ ਕੇ ਭਗਤੇ ਨੂੰ ਕਰ ਲੈ ਜਿਹਨੇ ਤੇਰਾ ਹੋਣਾ ਇਸਾਈ ਜਿੰਦੜੀ ਹੈ ਨਾ ਤੋਂ ਬਿਨਾ ਰੁਕ ਜਾਈ ਜਿੰਦੜੀ ਹੈ ਜੰਗਲ ਦੇ ਵਿੱਚ ਖੂਹਾ ਲਵਾ ਦੇ ਉੱਤੇ ਪਵਾ ਦੇ ਜੋ ਜੰਗਲ ਦੇ ਵਿੱਚ ਖੂਹਾ ਲਵਾ ਦੇ ਉੱਤੇ ਪਵਾ ਦੇ ਜੋ ਫਿਰ ਸਖੀਆ ਨਾਮ ਸਾਈਂ ਦਾ ਬੋ गली गली गल नू बड़े गौर नाल सुनियो कहिंदा है हो प्यो मरे हो घर वेला ओ शाला मरन ना वीर किसे ते आयु चिण जांदा दे मेला ਵੱਡੀ ਗਿਣਤੀ ਵਿੱਚ ਸਾਡੇ ਨਗਰ ਰਾਮੋਲੇ 'ਚ ਪਹੁੰਚ ਕੇ ਹਾਜ਼ਰੀਆਂ ਭਰ ਰਹੀਆਂ ਹਨ। ਸਭ ਤੋਂ ਪਹਿਲਾਂ ਸਮੁੱਚੀ ਆਈ ਸੰਗਤ ਦਾ ਅਸੀਂ ਦਿਲ ਦੀ ਕਹਿ ਰਹੇ ਹਾਂ ਤੋਂ ਧੰਨਵਾਦ ਜੀ ਆਇਆਂ ਨੂੰ ਕਹਿੰਦੇ ਹਾਂ ਕਿ ਆਪ ਸਭ ਸਾਡੇ ਨਗਰ ਵਿੱਚ ਪਹੁੰਚੇ ਹੋ। ਸਾਡਾ ਜੋ ਮੇਲੇ ਦਾ ਉਦੇਸ਼ ਹੈ, ਪਹਿਲਾਂ ਤਾਂ ਇੱਕ ਉਹ ਵੈਸੇ ਹੀ ਚਾਲੂ ਕੀਤਾ ਗਿਆ ਸੀਗਾ ਕਿ ਆਮ ਮੇਲਾ ਸੀ, ਪਰ ਅੱਜ ਕੱਲ੍ਹ ਦਿਨੋਂ ਦਿਨ ਇਹਦੇ ਵਿੱਚ ਅਪਡੇਟ ਕਰਕੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਵੇਂ ਵੀ ਕੁਝ ਸਮਾਜਵਾਦ ਦੇ ਹਿੱਤ ਦੀਆਂ ਗੱਲਾਂ ਹਨ ਉਹ ਚੰਗੀਆਂ ਗੱਲਾਂ ਇਹਦੇ ਵਿੱਚ ਐਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹਨ। ਜਿਵੇਂ ਕਿ ਪੰਜਾਬ ਦੀ ਆਪਾਂ ਦੇਖਦੇ ਹਾਂ ਕਿ ਜੋ ਗਾਇਕੀ ਦੇ ਸਿਰ 'ਤੇ ਪੰਜਾਬ ਦਾ ਮਾਹੌਲ ਬਣ ਰਿਹਾ ਹੈ ਕਿ ਜਿਹੋ ਜਿਹਾ ਕੋਈ ਬੰਦਾ ਸੁਣਦਾ ਹੈ, ਜਿਹੋ ਜਿਹਾ ਕੋਈ ਦੇਖਦਾ ਹੈ, ਜਿਹੋ ਜਿਹਾ ਕੋਈ ਪੜ੍ਹਦਾ ਹੈ, ਉਹੋ ਜਿਹਾ ਬੰਦਾ ਹੋ ਜਾਂਦਾ ਹੈ। ਸੋ ਕੋਸ਼ਿਸ਼ ਹੈ ਇਸ ਵਾਰੀ ਕਿ ਚੰਗਾ ਸੱਭਿਆਚਾਰ, ਚੰਗੇ ਸਮਾਜ ਸੁਧਾਰਕ ਗੱਲਾਂ ਦੇ ਨਾਲ ਅਸੀਂ ਆਪਣੇ ਨਾਮੀ ਕਲਾਕਾਰ ਰੰਧਾਵਾ ਬ੍ਰਦਰ ਸੱਦੇ ਹਨ, ਉਹ ਵਧੀਆ ਗੱਲਾਂ ਵੀ ਕਰ ਰਹੇ ਹਨ, ਜੋ ਤੱਥਾਂ ਦੇ ਆਧਾਰ 'ਤੇ ਸਮਾਜਿਕ ਗੱਲਾਂ ਕਰ ਰਹੇ ਹਨ, ਜਿਹਨੂੰ ਆਪਾਂ ਸੁਣ ਕੇ ਜੇ ਆਪਣੇ ਅਮਲ ਵਿੱਚ ਲੈ ਕੇ ਆਈਏ ਤਾਂ ਆਪਣੇ ਸਮਾਜ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਸੁਧਾਰ ਹੋ ਸਕਦਾ ਹੈ। ਜੋ ਬਹੁਤ ਸਾਰੀਆਂ ਸਮਾਜਿਕ ਕੁਰੀਤੀਆਂ ਹਨ ਉਹ ਜਾਗਰੂਕ ਕੀਤੀਆਂ ਜਾ ਰਹੀਆਂ ਹਨ।
ਐਵੇਂ ਹੀ ਸਾਡੀ ਕਮੇਟੀ ਵੱਲੋਂ ਸਾਡੀ ਨਗਰ ਪੰਚਾਇਤ ਵੱਲੋਂ ਨਗਰ ਦੇ ਕਲੱਬਾਂ ਵੱਲੋਂ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ ਹਨ ਕਿ ਨੌਜਵਾਨ ਵੀਰਾਂ ਨੂੰ ਕਿਵੇਂ ਨਸ਼ਿਆਂ ਤੋਂ ਦੂਰ ਰੱਖਣਾ ਹੈ ਕਿਵੇਂ ਖੇਡਾਂ ਵੱਲ ਪ੍ਰੇਰਿਤ ਕਰਨਾ ਹੈ ਕਿਵੇਂ ਚੰਗੀ ਪੜ੍ਹਾਈ ਵੱਲ ਪ੍ਰੇਰਿਤ ਕਰਨਾ ਹੈ ਸੋ ਉਵੇਂ ਅੱਜ ਨਗਰ ਵਿੱਚੋਂ ਕੋਈ ਸਨਮਾਨ ਵੀ ਹੋਏ ਨਗਰ ਦੇ ਉੱਘੇ ਖਿਡਾਰੀਆਂ ਦੇ ਚੰਗੇ ਸਮਾਜ ਸੇਵੀ ਆਗੂਆਂ ਦੇ ਵੀ ਐਵੇਂ ਹੀ ਉੱਤਮ ਉਪਰਾਲੇ ਦੇ ਨਾਲ ਸਨਮਾਨ ਹੁੰਦੇ ਰਹਿਣੇ ਚਾਹੀਦੇ ਹਨ ਅਤੇ ਨਗਰ ਵੱਲੋਂ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਪਿੰਡ ਦੇ ਜਿਵੇਂ ਵੀ ਸਮਾਜ ਸੁਧਾਰਕ ਜਾਂ ਅਗਾਂਹ ਵਧੂ ਮੈਂਬਰ ਹੋਣਗੇ ਸਾਰਿਆਂ ਦਾ ਸਨਮਾਨ ਕੀਤਾ ਜਾਵੇਗਾ ਐਵੇਂ ਹੀ ਇਲਾਕੇ ਦਾ ਨਾਂ ਜਿਵੇਂ ਕਿ ਅਸੀਂ ਜਲਾਲ ਵਿੱਚੋਂ ਸਾਡਾ ਪਿੰਡ ਜਲਾਲ ਦੇ ਵਿੱਚੋਂ ਨਿਕਲਿਆ ਹੋਇਆ ਹੈ ਸੋ ਕੋਸ਼ਿਸ਼ ਹੈ ਕਿ ਸਾਰੇ ਹਲਕੇ ਦਾ ਸਾਡੇ ਦਾ ਸਾਡੇ ਬਲਾਕ ਦਾ ਨਾਂ ਹੋਵੇ ਵਰਲਡ ਪੱਧਰ 'ਤੇ ਸਾਡਾ ਨਾਂ ਹੋਵੇ ਸੋ ਕੋਸ਼ਿਸ਼ ਕਰਦੇ ਹਾਂ ਉਮੀਦ ਕਰਦੇ ਹਾਂ ਕਿ ਮੇਲੇ ਤੋਂ ਕੁਝ ਸਿੱਖ ਲੈ ਕੇ ਕੁਝ ਸਮਾਜਿਕ ਗੱਲਾਂ ਸੁਣ ਕੇ ਸਮਝ ਕੇ ਆਪਾਂ ਸਾਰੇ ਹੀ ਮਨ ਦੇ ਵਿੱਚ ਵਸਾਈਏ ਅਤੇ ਸਮਾਜ ਸੁਧਾਰ ਵੱਲ ਥੋੜ੍ਹਾ ਬਹੁਤ ਜ਼ਰੂਰ ਪ੍ਰੇਰਿਤ ਕਰੀਏ ਜਿਵੇਂ ਕਿ ਅੱਜ ਰੰਧਾਵਾ ਭਰਾਵਾਂ ਨੇ ਅੱਜ ਕਿਹਾ ਕਿ ਜੋ ਆਪਾਂ ਗੁਰਬਾਣੀ ਹੈ ਗੁਰੂ ਦੀਆਂ ਗੱਲਾਂ ਹਨ ਜੇ ਉਹਦੇ ਵਿੱਚ ਆਪਾਂ 2% ਵੀ ਆਪਾਂ ਮੰਨ ਲੈਂਦੇ ਤਾਂ ਸਹਿਜ ਸਮਾਜ ਦੇ ਇਹ ਹਾਲਾਤ ਨਾ ਹੁੰਦੇ ਸੋ ਆਓ ਕੁਝ ਸੋਚੀਏ ਕੁਝ ਸਮਝੀਏ ਸਮਾਜ ਦੇ ਹਿੱਤ ਵੱਲ ਨੂੰ ਚੱਲ ਪਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉੱਪਰ ਪੱਤ ਬਣ ਕੇ ਅੜ ਜਾਂਦੇ ਸੋਹਣ ਸਿੰਘ ਭਗਣੇ ਦੀ ਕੌਮ ਦੇ ਵਾਰ ਸਹਾਈਓ ਅੜ ਕੇ ਖੜ ਗਏ ਹੌਸਲੇ ਥੰਮੇ ਉਹ ਕੱਟਾਂਗੇ ਤਾਂ ਚਿੱਤ ਦਾ ਝੰਡਾ ਕੱਟਾਂਗੇ ਹਾਰਨ ਵਾਲੇ ਦਿਨ ਤਾਂ ਸੂਰਮੇ ਚਰਖੇ ਨਹੀਂ ਕੱਟਦੇ ਯੋਧੇ ਬੰਦੀ ਚੜ ਜਾਂਦੇ ਜਾਂਦੇ ਨਹੀਂ ਗੱਲਾਂ ਨੂੰ ਪਰਸਤ ਬਣ ਕੇ ਕੱਟਾਂਗੇ ਹਾਰਨ ਵਾਲੇ
तेरे लाल की
ਕਿਲੇ ਤੇ ਕੇਸਰੀ ਝੰਡੇ ਝੁੱਲਣਗੇ ਪਿਆਰ ਨਾਲ ਜਾਂ ਧੜਕੇ ਦੇ ਨਾਲ ਮੰਨੇ ਉਹ ਛੱਡਾਂ ਕੇ ਤਾਂ ਜਿੱਤ ਦਾ ਝੰਡਾ ਕੱਢਣਾ
शहीद भगत सिंह ते शहीद उधम सिंह नूं बड़ा चंगा लगता सी। कहिंदा सी हर इंसान चाहुंदा है कि सानू आजादी मिले, पर चाहुंदा है कि भगत सिंह गवांढी दे घर पैदा हो। शेर की सी ओए सेवा देश दी जिंदड़ी ए बड़ी औखी, ते गल्लां करनियां ढेर सखलियां ने ओ जिन्ना देश सेवा विच पैर पाया ते उन्ना लख मुसीबतां चलियां ने चलियां ने। वाहेगुरु जी का खालसा वाहेगुरु जी की फतेह जवाहे तेरे की फतेह। तो बड़ा खुश और एनर्जेटिक सी साडे सारे वीर मनों ताड़ी माधु जोरदार। फिर मैं चाहवांगा शहीद आजम शहीद भगत सिंह नूं जिहड़े प्यार करदे हो, क्योंकि साडी हिक ते साडा इतिहास खड़ा, मान है लहू दे रंग उत्ते, असीं जानदे हां कि कुर्बान होणा सोहणे देश दी। बहुत वधिया जी, सानूं इस एरिए विच आण के बड़ा वधिया, सारे परिवारां नूं मिल के ते बहुत वधिया महसूस हो रहा कि जिहड़े सारे परिवार ने वधिया सुणन वाले ने, जिन्ने भी समाजिक दे अजकल गल्लां ने जां सभ्याचार विरसे दीआं गल्लां ने, इन्हां नूं सुण के वधिया महसूस होया। मालवा इधर बठिंडा एरिया है, इधर जो मेले ने बहुत घट लगते हैं, ज्यादा लगते हैं दबाबे या माझे साइड वाले। हाँ, ज्यादा मेला उधर होता है। ਪੰਜਾਬ ਪੰਜਾਬੀ ਪੰਜਾਬੀ ਦੀਆਂ ਗੱਲਾਂ, ਸੱਭਿਆਚਾਰ ਵਿਰਸੇ ਦੀਆਂ ਗੱਲਾਂ, ਸਾਡੇ ਬਜ਼ੁਰਗਾਂ ਦੀਆਂ, ਉਹਨਾਂ ਸੂਰਬੀਰ ਯੋਧਿਆਂ ਦੀਆਂ ਗੱਲਾਂ, ਗੁਰੂਆਂ ਦੀਆਂ ਗੱਲਾਂ। ਕੋਈ ਸਾਡੇ ਚੈਨਲ ਰਾਹੀਂ ਕੋਈ ਮੈਸੇਜ ਨੌਜਵਾਨ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ ਸਮਾਂ ਹੈ ਹੁਣ ਪੰਜਾਬ 'ਤੇ ਆ, ਇਸ ਟਾਈਮ ਪੰਜਾਬ ਦੀ ਹੋਂਦ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਅਤੇ ਇਹ ਸਮੇਂ ਦੀ ਮੰਗ ਵੀ ਹੈ। ਸਾਨੂੰ ਇਤਿਹਾਸ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ ਹੈ, ਜੋ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਹੈ ਉਹਨੂੰ ਜਾਣਨ ਦੀ ਲੋੜ ਹੈ ਕਿ ਕੀ ਹੈ, ਕਿਉਂ ਹੋ ਰਿਹਾ ਹੈ, ਇਹਦਾ ਕਾਰਨ ਕੀ, ਇਹਦੇ ਪਿੱਛੇ ਕੀ ਆ। ਇਸ ਕਰਕੇ ਸਾਨੂੰ ਸਭ ਤੋਂ ਵੱਧ ਐਜੂਕੇਸ਼ਨ ਦੀ ਲੋੜ ਹੈ, ਲੜਾਈਆਂ ਝਗੜਿਆਂ ਤੋਂ ਹਟ ਕੇ, ਨਸ਼ਿਆਂ ਤੋਂ ਹਟ ਕੇ ਸਾਨੂੰ ਇਸ ਮੁੱਦੇ ਵੱਲ ਹੋਣਾ ਚਾਹੀਦਾ। ਬਹੁਤ ਧੰਨਵਾਦ। ਤੁਸੀਂ ਅੱਜ ਕਮੇਟੀ ਦਾ ਕਿੱਦਾਂ ਸਹਿਯੋਗ ਲੱਗਿਆ, ਤੁਹਾਨੂੰ ਕਿੱਦਾਂ ਪ੍ਰੋਗਰਾਮ? ਕਮੇਟੀ ਮੈਂਬਰ ਸਾਰੇ ਬਹੁਤ ਵਧੀਆ, ਇਹਨਾਂ ਦੇ ਪਰਿਵਾਰ 'ਚ ਬੈਠੇ ਹਾਂ, ਘਰ 'ਚ ਵਿਛ ਰਹੇ ਹਾਂ, ਬਹੁਤ ਸੋਹਣਾ ਲੱਗਾ ਸਾਰਿਆਂ ਨੂੰ ਮਿਲ ਕੇ, ਬਾਬਾ ਨਾਨਕ ਚੜ੍ਹਦੀਆਂ ਕਲਾ ਵਿੱਚ ਕੇ ਸਾਰਿਆਂ ਨੂੰ ਜਿਉਂਦੇ। ਧੰਨਵਾਦ।